पोस्टां ने 1765 फार्म भरे गए सी सितंबर 2016 च। पेपर होना 6 मई 2018 ਨੂੰ। पंजाब SS बोर्ड अधीन सेवावां चोण बोर्ड ਵੱਲੋਂ पेपर ਇਹ ਲਿਆ ਜਾਣਾ। ਪੰਜਾਬ ਦੇ ਵੱਖ-ਵੱਖ ਦਫ਼ਤਰਾਂ ਦੇ ਵਿੱਚ ਕਲੈਰੀਕਲ ਜੋਬ ਦੇ ਲਈ ਇਹ ਪੇਪਰ ਹੋ ਰਿਹਾ। Press the bell icon on the YouTube app and never miss another update. कुल नंबर ने पेपर ਦੇ 100, ਜਿਹਦੇ ਚੋਂ GK ਹੈ 45 ਨੰਬਰਾਂ ਦਾ, ਮੈਂਟਲ ਐਬਿਲਿਟੀ ਤੇ ਰੀਜਨਿੰਗ ਹੈ 15 ਨੰਬਰਾਂ ਦੀ, ਇੰਗਲਿਸ਼ ਹੈ 15 ਨੰਬਰਾਂ ਦੀ, ਪੰਜਾਬੀ ਹੈ 15 ਨੰਬਰਾਂ ਦੀ, ਕੰਪਿਊਟਰ ਜਾਂ IT ਜਿਹੜਾ ਹੈ ਉਹ 10 ਨੰਬਰਾਂ ਦਾ। ਹੁਣ ਇਸ ਤੋਂ ਅੱਗੇ ਆਪਾਂ ਜੇ ਗੱਲ ਕਰੀਏ ਤਾਂ ਜਿਹੜਾ GK ਹੈ 45 ਨੰਬਰਾਂ ਦਾ, ਉਹਦੇ 'ਚ ਸੰਭਾਵਨਾ ਹੈ ਕਿ 20 ਨੰਬਰਾਂ ਦੀ ਪੰਜਾਬ GK ਆਉਣੀ ਹੈ, 10 ਨੰਬਰਾਂ ਦੀ ਕਰੰਟ GK ਆਉਣੀ ਹੈ, 5 ਨੰਬਰ ਸੰਵਿਧਾਨਕ ਸਵਾਲਾਂ ਦੇ ਹੋਣੇ ਆ, 10 ਨੰਬਰ ਜਿਹੜੇ ਆ ਉਹ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੈਟਰ ਦੇ ਉੱਤੇ ਹੋਣੇ ਆ, ਅਤੇ ਇੰਗਲਿਸ਼ ਪੰਜਾਬੀ ਜਿਹੜੀ ਆ ਉਹ ਲੈਂਗੁਏਜ ਨਾਲ ਸੰਬੰਧਿਤ ਹੀ ਹੈ, ਅਤੇ ਰੀਜਨਿੰਗ ਅਤੇ ਮੈਂਟਲ ਐਬਿਲਿਟੀ ਜਿਹੜੀ ਹੈ ਉਹ ਜ਼ਿਆਦਾਤਰ ਮੈਥ ਅਤੇ ਉਸ ਰੀਜਨਿੰਗ ਦੇ ਬਾਰੇ ਤੁਹਾਨੂੰ ਪਤਾ ਹੀ ਹੈ ਉਹੀ ਹੋਣਾ। ਕੰਪਿਊਟਰ ਦੇ ਜਿਹੜੇ 10 ਕੁਐਸਚਨ ਆ ਉਹ ਕੰਪਿਊਟਰ ਨਾਲ ਸੰਬੰਧਿਤ ਆਉਣੇ। ਹੁਣ ਗੱਲ ਇਹ ਹੈ ਬਈ ਇਹ ਲਿਖਤੀ ਟੈਸਟ ਹੋ ਰਿਹਾ। ਲਿਖਤੀ ਤੋਂ ਬਾਅਦ ਜਿਹੜਾ ਉਹ ਟਾਈਪ ਦਾ ਟੈਸਟ ਹੋਣਾ, ਅਤੇ ਲਿਖਤੀ ਟੈਸਟ ਦੇ ਵਿੱਚ ਜਿਹੜੇ ਬੱਚਿਆਂ ਦੇ 60 ਤੋਂ 70 ਤੱਕ ਨੰਬਰ 100 ਦੇ ਵਿੱਚ ਆਉਣਗੇ, ਲਗਭਗ ਤੈਅ ਹੈ ਵੀ ਉਹਨਾਂ ਨੂੰ ਟਾਈਪ ਟੈਸਟ ਲਈ ਸੱਦਿਆ ਜਾਊਗਾ। 50,000 ਫਾਰਮ ਜਿਹੜੇ ਆ ਉਹ ਕੁੱਲ ਭਰੇ ਗਏ ਸੀ। ਉਹਨਾਂ ਦੇ ਵਿੱਚੋਂ ਕੁਛ ਕੁ ਗੈਰ ਹਾਜ਼ਰ ਵੀ ਹੋ ਸਕਦੇ ਆ। ਤਾਂ ਜਿਹੜੀ ਮੈਰਿਟ ਬਣਨੀ ਆ ਉਹ ਮੈਰਿਟ ਦੇ ਹਿਸਾਬ ਨਾਲ ਜੇ 5 ਗੁਣਾ ਬੱਚਿਆਂ ਨੂੰ ਵੀ ਸੱਦਿਆ ਜਾਂਦਾ ਤਾਂ 9,000 ਬੱਚੇ ਜਿਹੜੇ ਆ ਉਹ ਟਾਈਪ ਟੈਸਟ ਲਈ ਸੱਦੇ ਜਾਣਗੇ। ਅਤੇ ਹੁਣ ਤੁਸੀਂ ਸਾਰਾ ਜਿਹੜਾ ਧਿਆਨ ਆ, ਦਿਨ ਬਹੁਤ ਥੋੜ੍ਹੇ ਰਹਿ ਗਏ, 6 ਤਰੀਕ ਨੂੰ ਤੁਹਾਡਾ ਪੇਪਰ ਹੋਣਾ, ਤਾਂ ਤੁਹਾਨੂੰ ਸਾਰਾ ਧਿਆਨ ਜਿਹੜਾ ਉਹ ਪੇਪਰ ਦੀ ਤਿਆਰੀ ਦੇ ਉੱਤੇ ਲਾਉਣਾ ਚਾਹੀਦਾ। ਪਰ ਇੱਥੇ ਕੁਛ ਕੁ ਗੱਲਾਂ ਤੁਸੀਂ ਧਿਆਨ ਜ਼ਰੂਰ ਰੱਖਣਾ ਕਿ ਜਿਹੜੇ ਸਬਜੈਕਟ 'ਤੇ ਤੁਹਾਡੀ ਪਕੜ ਵੱਧ ਹੈ ਉਸ ਸਬਜੈਕਟ ਦੇ ਉੱਤੇ ਅਖੀਰਲੇ 2 ਦਿਨਾਂ 'ਚ ਤੁਸੀਂ ਧਿਆਨ ਵੱਧ ਦਿਓ ਤਾਂ ਕਿ ਉਹਦੇ 'ਚੋਂ ਤੁਸੀਂ ਪੂਰਾ ਸਕੋਰ ਕਰ ਸਕੋ। ਇਹਦੇ ਨਾਲ ਇਹ ਹੈ ਵੀ ਜਿਹੜਾ GK ਹੈ, GK ਦੇ ਵਿੱਚੋਂ ਜੇ 45 ਚੋਂ ਤੁਸੀਂ 30 ਨੰਬਰ ਸਕੋਰ ਨਹੀਂ ਕਰਦੇ ਤਾਂ ਫਿਰ ਤੁਹਾਡਾ ਜਿਹੜਾ ਉਹ ਟਾਈਪ ਟੈਸਟ ਲਈ ਜਿਹੜਾ ਲਿਖਤੀ ਟੈਸਟ ਕਲੀਅਰ ਹੋਣ ਦੇ ਚਾਂਸ ਬਹੁਤ ਘੱਟ ਹੋਣਗੇ। GK 'ਚੋਂ 30 ਨੰਬਰ ਤੁਸੀਂ ਲੈਂਦੇ ਹੋ, ਮੈਂਟਲ ਐਬਿਲਿਟੀ ਅਤੇ ਰੀਜਨਿੰਗ ਦੇ ਵਿੱਚੋਂ ਜੇ 10-12 ਨੰਬਰ ਲੈਂਦੇ ਹੋ, ਇੰਗਲਿਸ਼ ਪੰਜਾਬੀ ਜਿਹੜੀ 15-15 ਨੰਬਰ ਦੀ ਹੈ ਜੇ ਉਹਨਾਂ ਦੇ ਵਿੱਚੋਂ ਵੀ ਤੁਸੀਂ 15-20 ਦੇ ਨੇੜੇ ਪਹੁੰਚਦੇ ਹੋ, ਕੰਪਿਊਟਰ ਜਾਂ IT 'ਚੋਂ ਵੀ ਤੁਸੀਂ ਜੇ 3-4 ਨੰਬਰ ਲੈਂਦੇ ਹੋ ਤਾਂ ਤੁਸੀਂ ਜਿਹੜਾ ਉਹ 60 ਤੋਂ ਲੈ ਕੇ 70 ਨੰਬਰ ਸਕੋਰ ਕਰਨ ਦੇ ਵਿੱਚ ਕਾਮਯਾਬ ਹੁੰਦੇ ਹੋ। ਅਤੇ ਜੇ ਤੁਸੀਂ 60 ਤੋਂ ਨੰਬਰ ਘੱਟ ਸਕੋਰ ਕਰਦੇ ਹੋ ਤਾਂ ਫਿਰ ਜਿਹੜਾ ਉਹ ਹੋ ਸਕਦਾ ਕਿ ਮੈਰਿਟ ਜਿਹੜੀ ਉਹ 60 ਤੋਂ ਥੱਲੇ ਨਾ ਜਾਵੇ ਅਤੇ ਤੁਸੀਂ ਜਿਹੜਾ ਇਹ ਮੌਕਾ ਹੈ ਇਹ ਸ਼ਾਇਦ ਗਵਾ ਬੈਠੋ ਅਤੇ ਸਫਲਤਾ ਜਿਹੜੀ ਉਹ ਤੁਹਾਨੂੰ ਨਾ ਮਿਲੇ। ਇਹ ਸਾਰੀਆਂ ਗੱਲਾਂ ਨੂੰ ਤੁਹਾਨੂੰ ਧਿਆਨ 'ਚ ਰੱਖਣਾ ਚਾਹੀਦਾ। ਅਖੀਰਲੇ ਦਿਨਾਂ ਦੀ ਜਿਹੜੀ ਤਿਆਰੀ ਹੁੰਦੀ ਹੈ ਉਹ ਬਹੁਤ ਮਹੱਤਵਪੂਰਨ ਹੁੰਦੀ ਹੈ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਇੱਕ ਦਿਨ ਪਹਿਲਾਂ ਜਿਹੜੇ ਸਵਾਲਾਂ ਦੇ ਉੱਤੇ ਤੁਸੀਂ ਨਜ਼ਰ ਮਾਰੀ ਹੁੰਦੀ ਹੈ, ਸਵੇਰੇ ਪੇਪਰ ਦੇ ਵਿੱਚ ਜਾਂਦੇ ਹੀ ਤੁਹਾਨੂੰ ਲੱਗਦਾ ਹੈ ਕਿ ਆਹ ਜਿਹੜੇ 10 ਕੁਐਸਚਨ ਸੀ ਇਹ ਤਾਂ ਮੈਂ ਰਾਤ ਹੀ ਨਜ਼ਰ ਦੇ ਵਿੱਚੋਂ ਦੀ ਕੱਢੇ ਸੀ ਅਤੇ ਆ ਗਏ, ਤਾਂ ਉਹ ਜਿਹੜੇ 10 ਨੰਬਰ ਤੁਹਾਨੂੰ ਮੌਕੇ 'ਤੇ ਮਿਲਦੇ ਆ ਉਹ ਤੁਹਾਨੂੰ ਮੈਰਿਟ ਦੇ ਵਿੱਚ ਲਿਆਉਣ ਦੇ ਲਈ ਬਹੁਤ ਯੋਗਦਾਨ ਜਿਹੜਾ ਹੈ ਉਹਨਾਂ ਨੰਬਰਾਂ ਦਾ ਹੁੰਦਾ। ਤੁਸੀਂ ਮੌਕੇ ਦੇ ਉੱਤੇ ਥੋੜ੍ਹਾ ਟਾਈਮ ਜਿਹੜਾ ਤਿਆਰੀ ਦੇ ਲਈ ਵਧਾਓ। ਜੇ ਪਹਿਲਾਂ ਤੁਸੀਂ 6 ਜਾਂ 7 ਘੰਟੇ ਤਿਆਰੀ ਦੇ ਉੱਤੇ ਲਾ ਰਹੇ ਸੀ ਤਾਂ ਹੁਣ ਤੁਹਾਨੂੰ ਜਿਹੜੇ ਆ ਉਹ 9-10 ਘੰਟੇ ਤਿਆਰੀ ਦੇ ਉੱਤੇ ਲਾਉਣੇ ਚਾਹੀਦੇ ਆ। ਉਸ ਤੋਂ ਬਾਅਦ ਜਦੋਂ ਤੁਸੀਂ ਮੈਰਿਟ ਦੇ ਵਿੱਚ ਆ ਜਾਓਗੇ, 9,000 ਦੇ ਨੇੜੇ ਤੇੜੇ ਬੱਚਿਆਂ ਦੇ ਵਿੱਚ ਆਉਣਾ ਹੈ ਜਿਹੜਾ ਤੁਸੀਂ 50,000 ਦੇ ਵਿੱਚੋਂ 50 ਚੋਂ ਕੁਛ ਕੁ ਗੈਰ ਹਾਜ਼ਰ ਵੀ ਰਹਿਣਗੇ ਤਾਂ ਤੁਸੀਂ 45 ਮੰਨ ਲਓ ਵੀ 45,000 ਦੇ ਵਿੱਚੋਂ ਪਹਿਲਾ ਤੁਹਾਡਾ ਟੀਚਾ ਜਿਹੜਾ ਉਹ 9,000 ਦੇ ਵਿੱਚ ਆਉਣਾ। 9,000 ਦੇ ਜਿਹੜਾ ਟਾਈਪ ਟੈਸਟ ਹੋਣਾ ਉਹਦੇ 'ਚੋਂ ਤੁਹਾਡਾ ਦੂਜਾ ਟੀਚਾ ਜਿਹੜਾ ਉਹ 1,800 ਦੇ ਵਿੱਚ ਆਉਣਾ। 1765 ਪੋਸਟਾਂ ਨੇ, 1,800 ਲਗਭਗ ਮੰਨ ਕੇ ਚੱਲਦੇ ਹਾਂ ਆਪਾਂ। ਤਾਂ ਉਹ ਜਿਹੜਾ ਸਾਰਾ ਕੁਛ ਹੈ
ਇਹ ਵੀਡੀਓ ਅਸੀਂ ਇਸ ਲਈ ਤਿਆਰ ਕੀਤੀ ਹੈ ਕਿ ਤੁਹਾਨੂੰ ਅਸੀਂ ਅਖੀਰਲੇ ਦਿਨਾਂ ਦੇ ਵਿੱਚ ਜਿਹੜੀ ਮਦਦ ਤੁਹਾਡੀ ਹੋਣੀ ਚਾਹੀਦੀ ਹੈ ਉਹ ਕਰ ਸਕੀਏ। ਦਿਲ ਕਿਸੇ ਨੇ ਵੀ ਨਹੀਂ ਛੱਡਣਾ, ਕਿਉਂਕਿ ਤਿਆਰੀ ਹੈ ਜਿਹੜੀ ਉਹ ਲਗਾਤਾਰ ਜਾਰੀ ਰਹਿਣੀ ਚਾਹੀਦੀ ਹੈ। ਮੌਕੇ ਆਉਂਦੇ ਰਹਿਣਗੇ, ਕਾਮਯਾਬੀਆਂ ਮਿਲਦੀਆਂ ਰਹਿਣਗੀਆਂ। ਜੇਕਰ ਕਿਸੇ ਕਾਰਨਾਂ ਕਰਕੇ ਤੁਸੀਂ ਇਸ ਪੇਪਰ 'ਚੋਂ ਰਹਿ ਵੀ ਜਾਂਦੇ ਹੋ ਤਾਂ ਇਹ ਜਿਹੜੀ ਤਿਆਰੀ ਹੈ ਆਉਣ ਵਾਲੇ ਪੇਪਰਾਂ ਦੇ ਵਿੱਚ ਤੁਹਾਡੇ ਕੰਮ ਆਊਗੀ। ਇਸ ਗੱਲ ਨੂੰ ਤੁਸੀਂ ਜ਼ਰੂਰ ਧਿਆਨ 'ਚ ਰੱਖਣਾ। ਤੇ ਸਾਰੇ ਜਿਹੜੇ ਹੈ ਉਹ ਅਖੀਰਲੇ ਦਿਨਾਂ ਦੀ ਤਿਆਰੀ ਦੇ ਉੱਤੇ ਬਿਲਕੁਲ ਜੀ ਜਾਨ ਨਾਲ ਜੁਟ ਜਾਓ, ਤੁਹਾਨੂੰ ਕਾਮਯਾਬੀ ਜ਼ਰੂਰ ਮਿਲੂਗੀ। ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ।